ਅੱਜ ਤੇ ਪਨੀਰ ਏਡਾ ਕੁ ਵਧੀਆ ਬਣਾਵਾਂਗੇ, ਭੰਗੜੇ ਪਾਉਣ ਨੂੰ ਮੇਰਾ ਕਰਨ ਡਿਆ ਦਿਲ। ਭੰਗੜੇ ਫਿਰ ਸਾਰੇ ਫਾਈਨਲੀ ਇਹ ਸਾਡਾ ਮਤਲਬ ਜਿੰਨਾ ਕੁ ਮਟੀਰੀਅਲ ਸੀ ਲੱਗ ਗਿਆ, ਅਤੇ ਜਿਹੜੀਆਂ ਮਸ਼ਰੂਮ ਆ ਸਾਡੀਆਂ ਉਹ ਜੇ ਰਹਿ ਗਈਆਂ ਨੇ ਲੱਗਣ ਵਾਲੀਆਂ, ਤੋ ਅਸੀਂ ਬਾਅਦ ਵਿੱਚ ਲਗਾਵਾਂਗੇ, ਤਾਂ ਪਹਿਲਾਂ ਇੰਨਾ ਕੁ ਕੰਪਲੀਟ ਕਰ ਲਈਏ ਆਪਾਂ ਮਸ਼ਰੂਮ। ਲਓ ਜੀ ਇੱਧਰ ਪਨੀਰ ਤਾਂ ਸਾਡੇ ਰੈਡੀ ਹੋ ਗਏ ਨੇ, ਅਤੇ ਇੱਧਰ ਮਸ਼ਰੂਮ ਲਗਾ ਦਿੱਤੇ ਆਪਾਂ। ਸਤਿ ਸ਼੍ਰੀ ਅਕਾਲ, ਵੈਲਕਮ, ਕੀ ਹਾਲ ਚਾਲ, ਠੀਕ ਠਾਕ ਹੋ ਮੇਰੇ ਭੈਣ ਭਰਾ? ਅਤੇ ਅੱਜ ਦਾ ਵਲੋਗ ਹੈਗਾ, ਜਾਣੀ ਕਿ ਆਪਾਂ ਅੱਜ ਚੱਲੇ ਹਾਂ ਭਾਈ ਹੋਣਾ ਵੱਲ, ਜਾਣੀ ਕਿ ਛੋਟੀ ਸਿਸਟਰ ਵੱਲ, ਅਤੇ ਅੱਜ ਰਾਤ ਰਹਿਣ ਦਾ ਬਣ ਗਿਆ ਸਾਡਾ ਪਲੈਨ, ਅਤੇ ਆਪਾਂ ਵੇਖਦੇ ਹਾਂ ਅੱਜ ਰਾਤ ਮਤਲਬ ਕੀ ਇੰਜੋਏਮੈਂਟ ਹੁੰਦਾ, ਕੀ ਸਲਾਹ ਬਣਦੀ ਹੈ, ਕੀ ਖਾਣ ਪੀਣ ਦੀ, ਅਤੇ ਬਾਕੀ ਹੁਣ ਇਹ ਤਾਂ ਉੱਥੇ ਜਾ ਕੇ ਡਿਸਾਈਡ ਹੋਊਗਾ। ਅਤੇ ਕਾਫੀ ਦਿਨ ਪਹਿਲਾਂ ਤੋਂ ਮੈਨੂੰ ਸਿਸਟਰ ਜਿਹੜੀ ਹੈਗੀ ਬਿਮਾਰ ਪਈ ਸੀਗੀ, ਅਤੇ ਉਹਦੇ ਵਾਸਤੇ ਜਾਂਦਿਆਂ ਨੂੰ ਕੋਈ ਜੂਸ ਵਗੈਰਾ ਵੀ ਲੈ ਜਾਂਦੇ ਹਾਂ, ਹੈ ਨਾ, ਅਤੇ ਜਿਹੜੀ ਕਮਜ਼ੋਰੀ ਆ ਜਾਂਦੀ ਬੁਖਾਰ ਦੇ ਨਾਲ, ਅੱਜ ਕੱਲ੍ਹ ਤੁਹਾਨੂੰ ਪਤਾ ਬੁਖਾਰ ਕਿੱਦਾਂ ਦਾ, ਅਤੇ ਕਮਜ਼ੋਰੀ ਆ ਜਾਂਦੀ ਆ, ਇਸ ਕਰਕੇ ਫਿਰ ਆਪਾਂ ਜੂਸ ਵਗੈਰਾ ਵੀ ਵੇਖਦੇ ਹਾਂ ਰਾਹ 'ਚ ਲੈ ਜਾਂਦੇ ਹਾਂ, ਅਤੇ ਉੱਥੇ ਜਾ ਕੇ ਵੇਖਦੇ ਵੀ ਕੀ ਸਲਾਹ ਬਣਦੀ ਖਾਣ ਪੀਣ ਦੀ। ਆਓ ਫਿਰ ਚੱਲਦੇ ਹਾਂ। ਭਾਜੀ ਸਾਡਾ ਹੋ ਗਿਆ ਰੈਡੀ, ਟੋਪੀ ਪਾ ਲਈ ਆ, ਅਤੇ ਠੰਡ ਬੜੀ ਆ, ਅਤੇ ਮਫਲਰ ਲਗਾਉਣ ਵਾਲਾ ਹੋ ਗਿਆ ਮੌਸਮ, ਅਤੇ ਬਹੁਤ ਮਤਲਬ ਬਾਹਰ ਜਦੋਂ ਹਵਾ ਬੜੀ ਪੈਂਦੀ ਮੋਟਰਸਾਈਕਲ ਦੇ ਨਾਲ, ਡੋਗੀ ਵੀ ਰੈਡੀ ਹੋ ਗਿਆ, ਵੇਖੋ ਤੁਸੀਂ ਠੰਡ ਦਾ ਮਾਹੌਲ ਆ, ਅਤੇ ਇੰਨੇ ਵਿਚਾਰੇ ਨੂੰ ਸਵੈਟਰ ਸਵੂਟਰ ਪਾ ਤਾ ਵਾ। ਹੁਣ ਇਹ ਸਲਾਹ ਬਣ ਗਈ, ਤਾਂ ਪਨੀਰ ਆਪਾਂ ਲੈ ਲਿਆ ਵਾ, ਅਤੇ ਰਾਤ 'ਚ ਖੁੰਮਾਂ ਦੇ ਪੈਕਟ ਲੈ ਲਾਂਗੇ, ਅੱਜ ਪਨੀਰ ਟਿੱਕਾ ਬਣਾਵਾਂਗੇ ਜਾ ਕੇ ਉੱਧਰ ਮੀਨੂ ਵੱਲ, ਅਤੇ ਆਓ ਫਿਰ ਚੱਲਦੇ ਹਾਂ। ਰਾਤ ਨੂੰ ਠੰਡ ਜ਼ਿਆਦਾ ਹੋ ਜਾਂਦੀ ਆ, ਅਤੇ ਲਗਭਗ 8:30 ਨੂੰ ਉਹਦਾ ਟਾਈਮ ਹੋ ਗਿਆ, ਰਾਤ ਵੇਲੇ ਜ਼ਿਆਦਾ ਹੋ ਜਾਂਦੀ ਠੰਡ। ਸਿਆਲ ਦੇ ਵਿੱਚ ਨਾ ਸੁੰਨਸਾਨ ਪੈ ਜਾਂਦੀ ਛੇਤੀ ਜਿਹਾ, ਮਤਲਬ ਟਾਈਮ ਨਾਲ ਹੀ ਸਾਰੇ ਅੰਦਰੋਂ ਅੰਦਰ ਹੀ ਵੜ ਜਾਂਦੇ ਆ। ਲੋ ਆ ਇੱਥੋਂ ਲੈਂਦੇ ਖੁੰਭਾਂ, ਅਤੇ ਖੁੰਭਾਂ ਦੇ ਹੈਗੀਆਂ ਵਾ ਠੀਕ ਠਾਕ ਹੀ ਹੈਗੀਆਂ, ਖੁੰਭਾਂ ਵੀ ਮਿਲ ਗਈਆਂ ਟਾਈਮ ਨਾਲ ਹੀ, ਤਾਂ ਹੁਣ ਪਨੀਰ ਤਾਂ ਆਪਾਂ ਲੈ ਲਿਆ ਸੀ, ਤਾਂ ਹੁਣ ਚੱਲਦੇ ਹਾਂ ਸਿੱਧਾ ਹੀ ਮੰਡੀ ਹੋਣਾ ਵੱਲ, ਰੱਖ ਲਓ ਵਿੱਚ ਆ ਵੀ। ਸਾਹਮਣੀ ਸਾਈਡ 'ਤੇ ਨਹਿਰ ਦੇ ਉੱਪਰ ਹੀ ਕੋਈ ਮੇਲਾ ਚੱਲ ਰਿਹਾ, ਬੱਚੇ ਵਗੈਰਾ ਖੇਡ ਰਹੇ ਆ, ਕਾਫੀ ਸੱਜਣਾ ਜਾਣਾ, ਅੱਛਾ ਜਗਰਾਤਾ ਹੈ, ਜਗਰਾਤੇ ਦੇ ਕਰਕੇ ਕਾਫੀ ਸੱਜਿਆ ਵਾ, ਸਾਰੀ ਸੜਕ ਪੁੱਟ ਦਿੱਤੀ ਆ, ਲੇਕਿਨ ਬਣ ਨਹੀਂ ਰਹੀ, ਕਾਫੀ ਦੇਰ ਹੋ ਗਈ ਟੁੱਟੀ ਨੂੰ, ਬਹੁਤ ਜ਼ਿਆਦਾ ਖਰਾਬ ਹੋ ਗਈ ਸੜਕ ਸਾਰੀ। ਰਾਹ ਦੇ ਵਿੱਚ ਕੀਤਾ ਸੀ ਮਤਲਬ ਉਹਨਾਂ ਨੂੰ ਫੋਨ ਵੀ ਅਸੀਂ ਜੂਸ ਲੈ ਲੱਗੇ ਹਾਂ, ਅਤੇ ਸਿਸਟਰ ਕਹਿੰਦੀ ਵੀ ਜੂਸ ਨੂੰ ਮੇਰਾ ਦਿਲ ਨਹੀਂ ਕਰਦਾ, ਮਤਲਬ ਠੰਡ ਆ ਨਾ, ਠੰਡ ਦੇ ਵਿੱਚ ਨਹੀਂ ਦਿਲ ਕਰਦਾ, ਕਹਿੰਦੀ ਜੂਸ ਨਾ ਲੈ ਕੇ ਆਇਓ, ਫਰੂਟ ਵੀ ਉੱਦਾਂ ਆਲਰੇਡੀ ਪਿਆ ਹੋਇਆ ਸਾਰਾ, ਅਤੇ ਕੁਛ ਬਣਾ ਲੈ ਕੇ ਆਇਓ। ਮੈਂ ਚਲੋ ਫਿਰ ਹੁਣ ਆਇਆ ਇਹ ਪਨੀਰ ਟਿੱਕਾ, ਅਤੇ ਆਪਣਾ ਖੁੰਭਾਂ ਇੰਜੋਏ ਕਰਦੇ ਹਾਂ।
ਸਿਸਟਰੋਂ ਵਾਲਾ ਬਾਜ਼ਾਰ ਹੀ ਕਾਫੀ ਟੁੱਟਾ ਸੀ ਅਤੇ ਸ਼ੁਕਰ ਹੋਇਆ ਮਹਾਰਾਜ ਦਰਸ਼ਨ ਬਣ ਗਈਆਂ ਅਤੇ ਵਧੀਆ ਹੋ ਗਿਆ, ਨਹੀਂ ਤਾਂ ਬੁਰੇ ਟੋਏ ਸੀ, ਬੁਰੇ ਹਾਲ ਹੋਏ ਪਏ, ਹੁਣ ਫਿਰ ਠੀਕ ਆ, ਵਧੀਆ ਬਣ ਗਿਆ। ਅੰਦਰ ਤਾਂ ਕੋਈ ਨਹੀਂ, ਕੋਠੇ ਬੈਠੇ ਲੱਗਦਾ ਹੈ ਨਾ, ਕੋਠੇ ਨੇ ਆਹੋ ਕੋਈ ਨਾ, ਹੋ ਜਾਂਦਾ ਥੋੜਾ ਬਿਮਾਰ, ਕੋਈ ਗੱਲ ਨੀ, ਕੋਈ ਨੀ, ਕੋਠੇ ਬੈਠੇ ਕੋਠੇ, ਚਲੋ ਹਾਂ ਡਾਕਟਰ ਵਾਲਾ ਲੈ ਆਉਂਦਾ, ਸੁੱਤੇ ਮੀਨੂ ਸੁੱਤੇ ਦੀਦੀ ਇੱਧਰ ਹੀ ਆ, ਸਤਿ ਸ਼੍ਰੀ ਅਕਾਲ ਦੀਦੀ, ਕੀ ਹਾਲ ਜੇ, ਠੀਕ ਹੈ, ਇੱਧਰ ਚੂਲਾ ਵਾਲਾ ਲੱਗਦਾ ਅੰਦਰ ਹੀ, ਸਬਜ਼ੀ ਤਾਂ ਉੱਤੇ ਰੱਖੀ ਗਰਮ ਹੈ ਰੇ, ਚਲੋ ਵਧੀਆ, ਉਹ ਨਾਲ ਸੇਕਾ ਜਿਹਾ ਵੀ ਹੋਇਆ ਅੰਦਰ ਹੈ ਨਾ, ਟੈਸਟ ਵਗੈਰਾ ਇਹੀ ਸਿਸਟਰ ਦੇ ਟੀਕਾ ਫਿਰ ਇੱਥੇ ਲੱਗਾ, ਇਹਨਾਂ ਨੂੰ ਪਤਾ ਗੁਰਬਾਜ ਨੂੰ ਇਹ ਦੱਸਦਾ ਪਿਆ ਕਿੱਥੇ ਲੱਗਾ, ਚੱਲ ਆ ਜਾ ਇੱਧਰ ਆ ਜਾ, ਇੱਧਰ ਵੇਖੋ ਕੋਈ ਨਾ ਲਾਡ ਹੋਣ ਡੇ ਆ, ਮਰਜ਼ੀ ਦਾ ਮਾਲਕ ਹੈ, ਮਰਜ਼ੀ ਦਾ ਮਾਲਕ ਆ, ਲਓ ਜੀ ਲਗਭਗ ਜਿਹੜੀ ਮਸਾਲਿਆਂ ਦੀ ਤਿਆਰੀ ਆ ਅਤੇ ਉਹ ਭਾਜੀ ਹੋਣੀ ਆਪਣੇ ਚੈਨਲ 'ਤੇ ਦੱਸਣਗੇ ਦੀਪਿੰਦਰ ਵਲੋਗ 'ਤੇ, ਅਤੇ ਫਿਲਹਾਲ ਆਪਾਂ ਹਜੇ ਪਨੀਰ ਕੱਟ ਲੱਗੇ ਹਾਂ, ਅਤੇ ਬਾਕੀ ਤੁਸੀਂ ਜੇ ਇਸ ਮਤਲਬ ਪਨੀਰ ਟਿੱਕੇ ਦੀ ਅਤੇ ਰੈਸਪੀ ਜਾਣਨਾ ਚਾਹੁੰਦੇ ਹੋ ਤਾਂ ਉਹ ਤੁਸੀਂ ਦੀਪਿੰਦਰ ਵਲੋਗ 'ਤੇ ਵੇਖ ਲਿਓ, ਬਾਕੀ ਇੱਦਾਂ ਆਪਾਂ ਇੰਜੋਏਮੈਂਟ ਮੈਂ ਮੇਰੇ ਵਲੋਗ 'ਚ ਵੇਖੋ ਤੁਸੀਂ ਵੀ ਇੰਜੋਏਮੈਂਟ ਜੋ ਵੀ ਆਪਾਂ ਕੀਤਾ ਹੈਗਾ, ਹੁਣ ਭਾਈ ਹੁਣੀ ਲਾਉਣ ਡੇ ਐਫਰਟ ਵੀ ਕਿੱਦਾਂ ਕੱਟਿਆ ਜਾ ਸਕਦਾ ਸਹੀ ਤਰੀਕੇ ਨਾਲ, ਅਤੇ ਚਲੋ ਇਹ ਤਾਂ ਕਾਰੀਗਰੀ ਆ, ਇਹ ਵੀ ਇੱਕ ਬੜੀ ਵੱਡੀ ਕਾਰੀਗਰੀ ਆ ਪਨੀਰ ਕੱਟਣ ਦੀ, ਵੀ ਜਿਹੜਾ ਸਿੱਖਦੇ ਵਿੱਚ ਸੋਹਣੇ ਤਰੀਕੇ ਨਾਲ ਲੱਗ ਜੇ, ਇੱਦਾਂ ਕੱਟ ਲਾ ਲੈਂਦੇ ਪਨੀਰ ਨੂੰ, ਦੂਜੇ ਰੋਕ ਲਾ ਦਾਂਗੇ ਸੀਖ 'ਚ, ਕੋਈ ਚੱਕਰ ਨਹੀਂ, ਸ਼ਤਾਨੀਆਂ ਹੋਣੀਆਂ ਮਸ਼ਰੂਮ ਫੜ ਕੇ, ਹਾਂ ਕੱਚੀ ਖਾਣੀ ਆ, ਓਏ ਕੱਚੀ ਖਾਣੀ ਮਸ਼ਰੂਮ ਦੱਸ ਗੁਰਵਾਜ, ਆ ਕੱਚੀ ਖਾਣੀ ਆ, ਕੱਚੀ ਖਾਣੀ ਮਸ਼ਰੂਮ ਦੱਸਦਾ ਨੀ, ਖੇਡਣ ਡਿਆ ਮਸ਼ਰੂਮ ਨਾਲ,
ਹਾਂ ਖੇਡਣ ਡਿਆ। ਚਲੋ ਕੋਈ ਨੀ, ਮੇਰੇ ਕੋਲ ਡਰਦਾ ਪਿਆ, ਦਬਕਾ ਮਾਰਿਆ ਨਾ ਭਾਈ ਨੇ, ਥੋੜਾ ਡਰ ਗਿਆ ਉਹ। ਕਰਨਗੇ ਕੋਲਿਆਂ ਦੀ ਸ਼ੁਰੂਆਤ, ਆਦਤ ਬਣ ਗਈ। ਚੁੱਲ੍ਹੇ ਦੀ ਤਿਆਰੀ ਕਰ ਲਈ ਹੈ, ਰੋਟੀਆਂ ਪਾਣੀ ਲਈ, ਅਤੇ ਰੋਟੀਆਂ ਚੁੱਲ੍ਹੇ 'ਤੇ ਬਣਾਉਣੀਆਂ ਹੈਗੀਆਂ। ਇਹ ਬੜੀ ਵੱਡੀ ਟ੍ਰਿਕ ਆ, ਚੁੱਲ੍ਹਾ ਬਾਲਣਾ ਕੋਈ ਸੌਖਾ ਨਹੀਂ, ਅਤੇ ਜਿਹੜਾ ਬਾਲਣਾ ਮਤਲਬ ਜਿਹਨੂੰ ਬਾਲਣਾ ਆਉਂਦਾ ਹੋਵੇ ਉਹੀ ਬਾਲ ਸਕਦਾ, ਹਾਰੀ ਹਾਰੀ ਦੇ ਵੱਸ ਦੀ ਗੱਲ ਨਹੀਂ ਚੁੱਲ੍ਹਾ ਬਾਲਣਾ। ਕਿਉਂਕਿ ਇਹਦੀ ਜਿਹੜੀ ਅੱਗ ਭਖਾਉਣੀ ਬੜੀ ਔਖੀ ਆ। ਲਗਭਗ ਇੱਧਰ ਕੋਲੇ ਜਿਹੜੇ ਸਾਡੇ ਆ ਪੱਕ ਗਏ ਆ, ਰਹਿ ਗਏ ਥੋੜ੍ਹੇ ਜਿਹੇ, ਜਦੋਂ ਲਾਲ ਜਿਹੇ ਹੋ ਜਾਣਗੇ ਪੂਰੀ ਤਰ੍ਹਾਂ ਤਾਂ ਫਿਰ ਅਸੀਂ ਲਾਉਂਦੇ ਹਾਂ ਪਨੀਰ ਟਿੱਕਾ। ਲਓ ਜੀ ਇੱਧਰ ਚੁੱਲ੍ਹਾ ਵੀ ਪਖਾ ਤਾ ਦੀਦੀ ਹੋਣਾ ਨੇ ਫਟਾਫਟ। ਗੁਰਬਾਜ ਕੌਣ ਮਾਰਦਾ ਵਾ, ਦਬਕਾ ਕੌਣ ਮਾਰਦਾ ਤੈਨੂੰ, ਮਨਿੰਦਰ ਦਬਕਾ ਮਾਰਦਾ, ਕਹਿੰਦਾ ਮਨਿੰਦਰ ਦਬਕਾ ਮਾਰਦਾ। ਲਓ ਜੀ ਇੱਧਰ ਰੋਟੀਆਂ ਵੀ ਲੱਗਣੀਆਂ ਸ਼ੁਰੂ ਹੋ ਗਈਆਂ, ਦੀਦੀ ਨਾਲ ਰੋਟੀਆਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ। ਰੋਟੀ ਦੀ ਤਿਆਰੀਆਂ ਕਰ ਲਈਆਂ, ਇੱਧਰ ਨਾਲ ਆਪਾਂ ਪਨੀਰ ਟਿੱਕੇ ਦੀ ਤਿਆਰੀ ਕਰ ਲਈ ਆ। ਕੋਲੇ ਗਏ ਪੱਖ, ਤੇ ਇਹਨੂੰ ਹੁਣ ਕਰਦੇ ਹਾਂ ਆਪੇ ਚੈਂਬਰ ਨੂੰ ਸੈੱਟ, ਤੇ ਫਿਰ ਲਾਉਂਦੇ ਹਾਂ ਪਨੀਰ ਟਿੱਕਾ। ਪੇੜੇ ਕਰਵਾ ਦੇ ਦੀਦੀ ਹੋਣਾ ਨਾ, ਪੇੜੇ ਕਰਵਾ ਦੇ, ਕਰਨ ਡਿਆ ਪੇੜੇ ਨਾਲ ਗੁਰਬਾਜ ਬਹਿ ਗਏ, ਆਹੋ ਪੇੜੇ ਕਰਵਾਉਣ ਡਿਆ। ਰੋਟੀ ਬਣਾਉਣੀ ਆ, ਫਿਰ ਬਣਾ ਦੋ ਨਾਲ, ਬਣਾ ਦੋ ਪੂਜ ਦੇ ਨਾਲ, ਬਣਾ ਲਓ ਨਾ ਰੋਟੀ, ਬਣਾ ਲਓ ਤੁਸੀਂ, ਬਣਾ ਲਈ ਆ। ਵੱਡੀ ਵੱਡੀ ਕਹਿੰਦਾ ਵਾ, ਦੀਪੂ ਦੀਪੂ ਕੀ ਕਹਿੰਦਾ ਮੈਨੂੰ, ਵੱਡੀ ਕਹਿੰਦਾ, ਵੱਡੀ ਕਹਿੰਦਾ, ਵੱਡੀ ਕਹਿੰਦਾ ਗੁਰਬਾਜ ਨੂੰ ਪਤਾ, ਵੱਡੀ ਦੀਦੀ ਸਿੱਖਣ ਲੱਗ ਗਈਆਂ ਸਾਡੀਆਂ, ਸਿੱਖ ਰਹੀਆਂ ਹੁਣ, ਤੇ ਜਦੋਂ ਰੈਡੀ ਹੁੰਦੀਆਂ ਫਿਰ ਤੁਹਾਨੂੰ ਦਿਖਾਉਂਦੇ ਵੀ ਲਾਲ ਲਾਲ ਹੋ ਗਈਆਂ ਕਿੱਦਾਂ। ਇੱਧਰ ਅਜੇ ਵੀ ਭਾਜੀ ਹੋਣੀ ਲਗਾਈ ਜਾ ਰਹੇ ਨੇ ਸਿੱਖਾਂ, ਪੂਰਾ ਕੰਪਲੀਟ ਕਰ ਲਵਾਂਗੇ ਜਿੰਨਾ ਅਸੀਂ ਬਣਾਇਆ ਹੈਗਾ, ਅਤੇ ਉਨੀਆਂ ਸਿੱਖਾਂ ਭਰ ਲੈਂਦੇ ਹਾਂ। ਦੋ ਤਾਂ ਆਪਣੇ ਰੈਡੀ ਹੋ ਗਏ, ਲੱਗ ਗਈਆਂ ਨੇ ਸਿੱਖਾਂ, ਤੀਜੀ ਰਾਡ ਵੀ ਰੈਡੀ ਹੋ ਕੇ ਲੱਗ ਗਈ ਸਾਡੀ। ਲਓ
ਲਓ ਜੀ ਲਗਭਗ ਫਾਈਨਲੀ ਇਹ ਸਾਡਾ ਮਤਲਬ ਜਿੰਨਾ ਕੁ ਮਟੀਰੀਅਲ ਸੀ ਲੱਗ ਗਿਆ ਅਤੇ ਜਿਹੜੀਆਂ ਮਸ਼ਰੂਮ ਆ ਸਾਡੀਆਂ ਉਹ ਜੇ ਰਹਿ ਗਈਆਂ ਨੇ ਲੱਗਣ ਵਾਲੀਆਂ ਤੋ ਅਸੀਂ ਬਾਅਦ ਵਿੱਚ ਲਗਾਵਾਂਗੇ ਅਤੇ ਪਹਿਲਾਂ ਇੰਨਾ ਕੁ ਕੰਪਲੀਟ ਕਰ ਲਈਏ ਆਪਾਂ ਮਸ਼ਰੂਮ ਲਓ ਜੀ ਪੱਕ ਰਿਹਾ ਜੀ ਪਨੀਰ ਟਿੱਕਾ ਵੇਟ ਨਹੀਂ ਹੋ ਰਹੀ ਇੱਦਾਂ ਉਹਦਾ ਖਾ ਲਈਏ ਦਿਲ ਕਰ ਰਿਹਾ ਅਤੇ ਹੁਣ ਪੱਕਦਾ ਹੈ ਤਾਂ ਫਿਰ ਖਾਂਦੇ ਹਾਂ ਆਪਾਂ ਕਰਦੇ ਹਾਂ ਟੇਸਟ ਫਿਰ ਆ ਗਿਆ ਸਾਡਾ ਓਇਲੀ ਓਇਲ ਜਾਣੀ ਕਿ ਰਿਫਾਇੰਡ ਓਇਲ ਅਤੇ ਆਪਾਂ ਓਇਲੀ ਓਇਲ ਹੀ ਕਹਿੰਦੇ ਇਹਨੂੰ ਜ਼ਿਆਦਾ ਅਤੇ ਇਸ ਕਰਕੇ ਆਪਾਂ ਹੁਣ ਇੱਥੇ ਲਗਾਵਾਂਗੇ ਪੱਕਣਾ ਸ਼ੁਰੂ ਹੋ ਗਿਆ ਤੁਸੀਂ ਦੇਖ ਸਕਦੇ ਹੋ ਕਿੰਨਾ ਕੁ ਟਾਈਮ ਲੱਗਣਾ ਭਾਈ ਇਹਨੂੰ ਹੋ ਜਾਵੇ ਥੋੜੇ ਕੋਲੇ ਹੋਰ ਪਾ ਲਈ ਲਓ ਜੀ ਹੁਣ ਲਾਉਂਦੇ ਹਾਂ ਆਪਾਂ ਓਇਲ ਚੰਗੀ ਤਰ੍ਹਾਂ ਪੱਕ ਜਾਣਗੇ ਛੱਡਦਾ ਧੂੰਆਂ ਇੱਕ ਫੋਟੋ ਲਓ ਜੀ ਫਾਈਨਲੀ ਰੈਡੀ ਹੋ ਗਿਆ ਵੀ ਸਾਡਾ ਆ ਗਿਆ ਅਤੇ ਹੁਣ ਇਹਨੂੰ ਕਰ ਲੈਂਦੇ ਹਾਂ ਹਲਕੀ ਹਲਕੀ ਕਟਿੰਗ ਕਰਨੀ ਆ ਨਾ ਭਾਈ ਮਾੜੀ ਮਾੜੀ ਕਰ ਲਓ ਕਟਿੰਗ ਕਿਆ ਰੰਗਤ ਆਈ ਹੈ ਯਾਰ ਪਨੀਰ ਦੀ ਮਜ਼ੇਦਾਰ ਦਿਲ ਕਰ ਰਿਹਾ ਫਟਾਫਟ ਖਾ ਲਈਏ ਖਾਓ ਖਾਓ ਫਟਾ ਕਰੀਮੀ ਕਰਨਾ ਕਰੀਮੀ ਕਰ ਲੈਂਦੇ ਥੋੜ੍ਹਾ ਜਿਹਾ ਵਿੱਚ ਕਰੀਮ ਐਡ ਕਰ ਲੈਂਦੇ ਜਿਹੜੀ ਪਲੇਟ ਦੇ ਚਾਟ ਮਸਾਲਾ ਵੀ ਐਡ ਕਰ ਲੈਂਦੇ ਨਾਲ ਜ਼ਿਆਦਾ ਜਿਹੜਾ ਟੇਸਟ ਹੈ ਉਹ ਦੋ ਦੋ ਤਿੰਨ ਗੁਣਾ ਹੋ ਜਾਂਦਾ ਜਾਣੀ ਕਿ ਵੱਧ ਜਾਂਦਾ ਬਹੁਤ ਜ਼ਿਆਦਾ ਟੇਸਟ ਲਓ ਜੀ ਇੱਧਰ ਪਨੀਰ ਤਾਂ ਸਾਡੇ ਰੈਡੀ ਹੋ ਗਏ ਨੇ ਅਤੇ ਇੱਧਰ ਮਸ਼ਰੂਮ ਲਗਾ ਦਿੱਤੇ ਆਪਾਂ ਭਾਈ ਇਸ ਕੰਮ ਦੇ ਪੂਰੇ ਕਾਰੀਗਰ ਆ ਅਤੇ ਮੈਂ ਭਾਈ ਹੁਣਾਂ ਨਾਲ ਰਲ ਕੇ ਕਰਨ ਡਿਆ ਸਲਾਹ ਮੈਂ ਭਾਈ ਦੁਕਾਨ ਹੀ ਖੋਲ੍ਹ ਲਈਏ ਯਾਰ ਆਪਾਂ ਦੇ ਹੈ ਅਤੇ ਭਾਈ ਹੁਣੀ ਸੰਡੇ ਮੈਂ ਨਹੀਂ ਭਾਈ ਸਹੀ ਗੱਲ ਆ ਮਿਹਨਤ ਕਰਨ 'ਚ ਕਿਉਂ ਕੀ ਹਰਜ ਹੈ ਕਿ ਨਹੀਂ ਜੀ ਮਿਹਨਤ ਕਰਨੀ ਵੀ ਚਾਹੀਦੀ ਹੈ ਕੋਈ ਗੱਲ ਨਹੀਂ ਇੱਦਾਂ ਦੀ ਉੱਦਾਂ ਵੀ ਆਪਾਂ ਕੰਮ ਕਰਦੇ ਹੀ ਹਾਂ ਜੇ ਵੀ ਕੰਮ ਕਰ ਲਾਂਗੇ ਮਾੜਾ ਤਾਂ ਨਹੀਂ ਇਹ ਕੰਮ ਵਧੀਆ ਕੰਮ ਕੰਮ ਤਾਂ ਕੰਮ ਹੀ ਹੈ ਕੰਮ ਤਾਂ ਕੰਮ ਹੀ ਹੈ ਬਿਲਕੁਲ ਭਾਈ ਮੋੜਦੇ ਕਿਹੜੇ ਗਾਣੇ ਬੋਲਣ ਡਿਆ ਓਏ ਕਹਿੰਦਾ ਕੱਲ ਮਿਲੀ ਮੈਨੂੰ ਕੁੜੀ ਮੋੜਦੇ ਲੈ ਇਹ ਕਿਹੜਾ ਗਾਣਾ ਮਾਮਾ ਨਵਾਂ ਹੀ ਸੁਣਾ ਦਿੱਤਾ ਜੀ ਇਹ ਮੈਂ ਸੁਣਿਆ ਨਹੀਂ ਅਜੇ ਤੱਕ ਮਾਰਕੀਟ 'ਚ ਨਹੀਂ ਆਇਆ ਤਾਂ ਤੂੰ ਕਿੱਥੇ ਬੋਲਣ ਡਿਆ ਇੱਧਰ ਸਾਡੀਆਂ ਜਿਹੜੀਆਂ ਮਸ਼ਰੂਮ ਹੈ ਉਹ ਵੀ ਰੈਡੀ ਹੋ ਗਏ ਨੇ ਓਇਲ ਲਗਾਉਣ ਤੋਂ ਬਾਅਦ ਪੰਜ ਕੁ ਮਿੰਟ ਦਾ ਹੀ ਕੰਮ ਰਹਿ ਗਿਆ ਲੱਗਦਾ ਉਸ ਤੋਂ ਬਾਅਦ ਫਿਰ ਮਸ਼ਰੂਮ ਵੀ ਕਰਦੇ ਹਾਂ ਟੇਸਟ
ਨਹੀਂ ਆ ਗਈ ਯਾਦ ਗਾਣੇ ਦੀ ਕੁੜੀ ਸਭ ਤੋਂ ਪਹਿਲਾਂ ਆਪਾਂ ਕਰਦੇ ਆ ਇਹ ਤਾਂ ਪਤਾ ਹੀ ਚਲਾ ਗਿਆ ਜੀ ਆ ਵਿੱਚ ਪਾ ਦਿਓ ਜੀ ਚਲਾ ਗਿਆ ਰੋਟੀ ਪਾਣੀ ਉਹ ਲੈ ਕੇ ਜੰਮੀ ਮੈਂ ਬਹੁਤ ਹੀ ਵਧੀਆ ਬਣਿਆ ਬੋਲਿਆ ਨਹੀਂ ਜਾਣ ਰਿਹਾ ਮੈਂ ਘੁਲ ਗਿਆ ਮੂੰਹ 'ਚ ਬਹੁਤ ਸਵਾਲ ਬਣਿਆ ਹਾਂਜੀ ਸ਼ਾਹੀ ਪਨੀਰ ਵੀ ਬਣਾਇਆ ਸੀ ਹੁਣ ਤੇ ਬਸ ਹਰਮਨ ਦੀ ਨਿਗਾਹ ਕੜਾਈ ਵੱਲ ਮੋਈ ਅੱਜ ਤਾਂ ਪਨੀਰ ਏਡਾ ਕੁ ਵਧੀਆ ਬਣਾਉਣਗੇ ਭੰਗੜੇ ਪਾਉਣ ਨੂੰ ਮੇਰਾ ਕਰਨ ਡਿਆ ਦਿਲ ਭੰਗੜੇ ਫਿਰ ਸਾਰੇ ਚੱਕਦੇ ਗੁਰਬਾਈ ਡਾਂਸੀਆਂ ਕਰਦਾ ਈ ਚਲੋ ਭੰਗੜਾ ਪਾ ਦੋ ਪਾ ਦੋ ਪਾ ਦੋ ਮਸ਼ਰੂਮ ਦੇ ਜਦੋਂ ਖਾਧਾ ਤਾਂ ਪਾਉਣੀ ਨੀ ਇੱਥੇ ਬੈਠੇ ਹਰਮਨ ਨਾ ਕੱਟੀਆਂ ਜੇ ਨਾ ਕੱਟੀ ਰਹਿੰਦੇ ਤੋੜਨ ਦਾ ਪਹਿਲਾਂ ਕਿਉਂ ਨੀ ਸੋਚਦਾ ਚੈਂਬਰ ਦੇ ਬੈਗ ਨਾਲ ਖਾਈਆਂ ਮਾਣ ਨਾਲ ਚੈਂਬਰ ਤੇ ਹੀ ਚੱਲਣ ਡਿਆ ਕੰਮ ਬਹਿ ਕੇ ਹੈਂ ਗੁਰਬਾਜ ਵੀ ਸਾਡਾ ਨਾਲ ਨਜ਼ਾਰੇ ਲੈ ਰਿਹਾ ਆਪਾਂ ਵੀ ਮਸ਼ਰੂਮ ਜਿਹੜੇ ਹੈਗੇ ਆ ਪੁੱਤ ਪਾਪਾ ਨੂੰ ਫੁੱਲ ਦੇ ਸਟ੍ਰੈਸ਼ਨ ਇਦਾਂ ਹੀ ਮੈਂ ਕਹ ਫੜ ਲੈਣੀ ਕਿੰਨੇ ਤੇ ਉਹ ਵੀ ਵਿੱਚ ਪਾ ਲੇ ਜੇ ਜਿਹੜੇ ਮੈਂ ਹਾਂ ਪਾ ਲੇ ਆਲੂ ਆ ਉਸ ਦਾ ਵੀ ਦੇ ਦੇ ਵੇਖ ਲੋ ਕਿੰਨੇ ਵਗੇ ਮੈਂ 6 ਕੁਲਚੇ ਦੇ ਚਿੱਬ ਕੱਢਦੇ ਚਿੱਬ ਵਾਈ ਵਾ ਮਜ਼ਾ ਆ ਗਿਆ ਪੂਰੇ ਚਿੱਬ ਕੱਢਦੇ ਮੈਂ ਕਿਹਾ ਮਸ਼ਰੂਮ ਵਾਲੇ ਡੈਂਟ ਪਏ ਸੀ ਹਾਂ ਡੈਂਟ ਪਏ ਸੀ ਪੂਰੇ ਚਿੱਬ ਨਿਕਲ ਗਏ ਆ ਬਹੁਤ ਸਵਾਦ ਬਣਿਆ ਬਹੁਤ ਸਵਾਦ ਸੋਚ 100 ਹੀ ਨੰਬਰ ਬਹੁਤ ਸਵਾਦ ਵੇਖੀ ਭਰਾ 110 ਚਲੋ ਪ੍ਰੀਤ ਨੇ 110 ਦੇਤੇ ਆ ਮੈਂ ਹੁਣ 120 ਕਰਨਾ ਬਹੁਤ ਸਵਾਲ ਬਣੇ ਵਾਕਿਆ ਨੀਂਦ ਨੀ ਆਉਣੀ ਨਹੀਂ ਫਿਰ ਬਣਾ ਲਈਏ ਸਵੇਰੇ ਫਿਰ ਬਣਾ ਲਈਏ ਇੱਕ ਵਾਰੀ ਹੋਰ
ਬਿਲਕੁਲ ਬਿਲਕੁਲ ਯਾਰ ਦੇਣਾ ਇੰਨਾ ਬਿਲਕੁਲ ਬਿਲਕੁਲ ਲੋ ਜੀ ਸਿਸਟਰ ਹੋਣਾ ਹੈ ਮਤਲਬ ਘਰ ਦੀ ਕਰ ਲਈ ਤਿਆਰੀ ਅਤੇ ਇੰਜੋਏਮੈਂਟ ਕਾਫੀ ਕਰ ਲਿਆ ਆਪਾਂ ਸਾਰਿਆਂ ਨੇ ਖਾ ਪੀ ਲਿਆ ਅਤੇ ਹੁਣ ਦੀਦੀ ਹੁਣੀ ਆਪਣੇ ਘਰ ਚਲੇ ਜਾਣਗੇ ਆਪਾਂ ਇੱਧਰ ਹੀ ਸੋਵਾਂਗੇ ਅੱਜ ਰਾਤ ਧੂੰਆਂ ਬੜਾ ਮਾਰਨ ਡਿਆ ਮੋਟਰਸਾਈਕਲ ਤੇਰਾ ਚਲੋ ਜੀ ਚਲੋ ਬੱਚਿਆਂ ਨੂੰ ਹਜੇ ਸਤਾਨੀਆਂ ਫੜਨ ਡੀਆਂ ਰਾਤ ਨੂੰ ਚਲੋ ਠੀਕ ਹੈ ਪਹੁੰਚ ਕੇ ਫੋਨ ਕਰ ਦਿਓ ਹੈ ਕੋਈ ਨੀ ਬਈ ਸਾਢੇ ਕੁ 12 ਹੋ ਚੱਲੇ ਆ ਹੈਲੋ ਚੱਲ ਟਾਈਮ ਨਾਲ ਚੱਲ ਜਾਓ ਫਿਰ ਹੈਂ ਫੋਨ ਕਰ ਦਿਓ ਜਾ ਕੇ ਹਾਂ ਚਲੋ ਠੀਕ ਆ ਚੱਲ ਆ ਜਾ ਪੁੱਤ ਅੰਦਰ ਓਏ ਕਿੱਥੇ ਆ 12 ਵੱਜ ਗਏ ਤੇ ਉਹ ਗਲੀ 'ਚ ਕੋਈ ਨਹੀਂ ਤੇ ਉਹ ਸਤਾਨੀਆਂ ਆਉਣੀਆਂ ਆਇਓ ਆਇਓ ਐਨੂੰ ਆਇਓ ਐਨੂੰ ਆਇਓ ਚਲੋ ਠੀਕ ਆ ਪਹੁੰਚ ਕੇ ਫੋਨ ਕਰ ਦਿਓ ਆਇਆ ਸ਼ਰਾਜ ਆ ਜਾ ਪੁੱਤ ਆ ਜਾ ਲਓ ਜੀ ਪ੍ਰੀਤ ਇੱਧਰ ਬਣਾ ਲਿਆਉਂਦੀ ਹੈ ਗਰਮ ਗਰਮ ਚਾਹ ਅਤੇ ਰਾਤ 1 ਵੱਜ ਗਿਆ ਅਤੇ ਇਹ ਕੋਈ ਨੀਂਦਾਂ ਨੂੰਦਾ ਅਤੇ ਉਹਨੀ ਡਈਆਂ ਅਤੇ ਗੱਲਾਂ ਬਾਤਾਂ ਚੱਲਣ ਡੀਆਂ ਅਤੇ ਹਾਂਜੀ ਆਈ ਨਹੀਂ ਨੀਂਦ ਹਜੇ ਹਜੇ ਨਹੀਂ ਆਈ ਲੱਗਦਾ ਰਾਤ 1 ਵੱਜ ਗਿਆ ਹੁਣ ਸੌਂ ਜਾਓ ਹਾਂ ਸਹੀ ਗੱਲ ਹਾਂਜੀ ਜੀ ਕੁਝ ਮੇਰੇ ਖਾਸ ਭੈਣ ਭਰਾ ਸਾਡਾ ਵੀ ਨਾਲ ਲਓ ਬਲੌਗ ਦੇ ਵਿੱਚ ਇੱਕ ਮੇਰੇ ਵੀਰ ਜੀ ਹੈਗੇ ਨੇ ਸਰਤਾਜ ਸਿੰਘ ਜੀ ਪਟਿਆਲੇ ਤੋਂ ਨਾਲ ਮੇਰੀ ਇੱਕ ਹੋਰ ਭੈਣ ਹੈਗੀ ਆ ਕਰਮਜੀਤ ਕੌਰ ਦੀਨੇ ਤੋਂ ਅਤੇ ਨਾਲ ਮੇਰੀ ਇੱਕ ਹੋਰ ਭੈਣ ਹੈਗੀ ਆ ਕੋਮਲਦੀਪ ਕੌਰ ਜੀ ਮਖੂ ਤੋਂ ਅਤੇ ਨਾਲ ਸਾਡੇ ਇੱਕ ਹੋਰ ਵੀਰ ਜੀ ਹੈਗੇ ਨੇ ਰਵੀ ਕੁਮਾਰ ਜੀ ਅੰਮ੍ਰਿਤਸਰ ਤੋਂ ਨਾਲ ਮੇਰੀ ਇੱਕ ਹੋਰ ਭੈਣ ਹੈਗੀ ਆ ਜੀ ਕੁਲਵਿੰਦਰ ਕੌਰ ਜੀ ਹਾਂਜੀ ਜੀ ਮੇਰੀ ਇੱਕ ਛੋਟੀ ਰਿਕੁਐਸਟ ਹੈ ਕਿ ਮੇਰੀ ਇੰਸਟਾਗ੍ਰਾਮ ਆਈ ਡੀ ਹੈਗੀ ਦੀਪ 3911 ਅਤੇ ਉਹਨੂੰ ਭੈਣ ਭਰਾ ਸਾਰੇ ਜਾਣੇ ਜਾ ਕੇ ਜ਼ਰੂਰ ਫੋਲੋ ਕਰ ਦਿਓ ਜੀ ਧੰਨਵਾਦ ਹਾਂਜੀ ਜੀ ਫਿਰ ਕਿੱਦਾਂ ਦਾ ਲੱਗਾ ਤੁਹਾਨੂੰ ਫੈਮਿਲੀ ਵਲੌਗ ਅਤੇ ਇੱਕ ਸੋਹਣੇ ਜਿਹੇ ਫੈਮਿਲੀ ਵਲੌਗ ਦੇ ਨਾਲ ਮਿਲਦੇ ਹਾਂ ਅਤੇ ਜਿਹੜੇ ਨਵੇਂ ਭੈਣ ਭਰਾ ਦੇਖ ਰਹੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਬੈੱਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਆਲ 'ਤੇ ਕਰਦਿਆ ਕਰੋ ਤਾਂ ਕਿ ਹਾਰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਮਿਲਦੇ ਇੱਕ ਫੈਮਿਲੀ ਸੋਹਣੇ ਜਿਹੇ ਵਲੌਗ ਦੇ ਨਾਲ ਬਾਏ ਬਾਏ